ਸ਼ਹਿਰ ਦੀਆਂ ਭੀੜੀਆਂ ਗਲੀਆਂ ਚ ਪੁੱਤ ਆਪਣੇ ਪਿਓ ਦਾ ਕਿਰਦਾਰ ਨਾ ਭੁੱਲ ਜੀ। ਤੂੰ ਇੱਥੋਂ ਦੀ ਭੋਰਾ ਵੀ ਫਿਕਰ ਨਾ ਕਰਿਆ ਕਰ, ਤੂੰ ਬਸ ਆਪਣਾ ਨਾ ਪੜ੍ਹਾਈ ਵੱਲ ਧਿਆਨ ਦੇ। ਤੈਨੂੰ ਪਤਾ ਪੁੱਤ ਕਿ ਲੋਕੀ ਧੀਆਂ ਜੰਮਣ ਤੋਂ ਕਿਉਂ ਡਰਦੇ ਨੇ? ਰੋਟੀ ਖਾ ਕੇ ਆੜਤੀਏ ਵੱਲ ਵੀ ਜਾਣਾ। ਮੰਮੀ ਕਰਦੀ ਆ, ਚੰਗਾ ਤੂੰ ਐ ਕਰ, ਜਾ ਕੇ ਪੜ੍ਹਾਈ ਕਰ ਆਪਣੀ, ਮੈਂ ਕਰ ਲੈਂਦੀ ਹਾਂ ਗੱਲ। ਆ ਪਾਣੀ ਫੜਾ। ਮੈਂ ਕਿਹਾ ਜੀ, ਕਿਰਨ ਚੰਡੀਗੜ੍ਹ ਜਾਣ ਨੂੰ ਕਹਿੰਦੀ ਹੈ, ਆ ਕੋਈ ਪੇਪਰਾਂ ਪੁਪਰਾਂ ਜਿਹਾ ਦੀ ਤਿਆਰੀ ਕਰਨੀ ਹੈ, ਇੱਥੇ ਤਾਂ ਹੀ ਕੁਛ ਰਹਿਣਾ, ਕੁੜੀ ਪੜ੍ਹ ਲਿਖ ਗਈ ਹੈ, ਕੱਲ੍ਹ ਨੂੰ ਚੱਲ ਚੰਗੀ ਨੌਕਰੀ 'ਤੇ ਲੱਗ ਜੂ, ਬਾਕੀ ਸਾਡੀ ਜਿਹੋ ਜਿਹੀ ਲੰਘੀ ਹੈ ਉਹ ਤਾਂ ਰੱਬ ਹੀ ਜਾਣਦਾ। ਜੀਤਕੁਰੇ, ਤੇਥੋਂ ਕਿਹੜਾ ਕੋਈ ਘਰ ਦੀ ਭੁੱਲ ਹੈ ਕਿਸੇ ਗੱਲੋਂ, ਪਹਿਲਾਂ ਹੀ ਖਰਚੇ ਬਥੇਰੇ ਆ, ਆ ਉੱਤੋਂ ਹੋਰ ਨਵਾਂ ਖਰਚਾ ਗੱਲ ਪਾ ਲਾਂ, ਨਾਲੇ ਤੂੰ ਸ਼ਹਿਰ ਦੇ ਖਰਚਿਆਂ ਬਾਰੇ ਨਹੀਂ ਜਾਣਦੀ, ਆ ਫੀਸਾਂ ਵਾਲਿਆਂ ਨੇ ਮੂੰਹ ਅੱਡਣਾ, ਅਤੇ ਰਹਿਣ ਸਹਿਣ ਦਾ ਖਰਚਾ ਅਲੱਗ, ਅਤੇ ਹੋਰ ਤੇ ਹੋਰ ਆ ਬੱਸਾਂ ਦੇ ਕਿਰਾਏ ਨਹੀਂ ਮਾਣ। ਕਰਤੀ ਨਾ ਤੁਸੀਂ ਵੀ ਉਹੀ ਗੱਲ, ਇੱਥੇ ਤਾਂ ਆਹੀ ਕੁਛ ਚੱਲਦੇ ਰਹਿਣਾ ਹੈ, ਕੁੜੀ ਪੜ੍ਹ ਲਿਖ ਗਈ ਹੈ, ਕੱਲ੍ਹ ਨੂੰ ਨੌਕਰੀ ਲੱਗੂਗੀ, ਆ ਵੀਰੇ ਦੀ ਕੁੜੀ ਦੇਖ ਲਓ, ਚੰਡੀਗੜ੍ਹੋਂ ਕੋਰਸ ਕਰਕੇ ਆਈ ਹੈ, ਪੇਪਰ ਵੀ ਪਾਸ ਕਰ ਲਿਆ, ਕਹਿੰਦੇ 2-4 ਦਿਨ 'ਚ ਤਾਂ ਨੌਕਰੀ ਦੀ ਚਿੱਠੀ ਵੀ ਆ ਜਾਣੀ ਹੈ, ਇੱਥੇ ਤੁਸੀਂ ਆਹ ਗੱਲਾਂ ਲੈ ਕੇ ਬਹਿ ਗਏ ਹੋ। ਜੀਤਕੁਰੇ, ਲੋਕਾਂ ਦੇ ਪੱਕੇ ਦੇਖ ਕੇ ਆਪਣੇ ਕੱਚੇ ਨਹੀਂ ਟਾਈ ਦੇ,
ਉਹਨਾਂ ਸਾਰਿਆਂ ਦਾ ਕੀ ਆ? ਸਾਲਾ ਸਾਰਾ ਦਿਨ ਮਿੱਟੀ ਨਾ ਮਿੱਟੀ ਹੁੰਦਾ ਮੈਂ, ਤੇ ਨਿਕਲਦਾ ਕੀ ਆ ਜ਼ਮੀਨਾਂ ਚੋਂ? ਨਾਲੇ ਕੱਲ ਨੂੰ ਆਪਾਂ ਕੁੜੀ ਦਾ ਵਿਆਹ ਵੀ ਕਰਨਾ, ਕਿੱਥੋਂ ਪੂਰੇ ਕਰ ਲਾਂਗੇ ਸਾਰੇ ਖਰਚੇ? ਪਰ ਇਹ ਵੀ ਤਾਂ ਸੋਚੋ ਜੀ, ਜੇ ਕਿਰਨ ਦੀ ਨੌਕਰੀ ਲੱਗ ਗਈ ਤਾਂ ਚੜੇ ਮਹੀਨੇ ਤਨਖਾਹ ਆਇਆ ਕਰੂਗੀ। 4 ਪੈਸੇ ਕੋਲ ਹੋਣਗੇ ਤਾਂ ਘੱਟੋ ਘੱਟ ਸਾਨੂੰ ਕਿਸੇ ਦੇ ਮੂੰਹ ਵੱਲ ਤਾਂ ਨਹੀਂ ਝੱਕਣਾ ਪਊਗਾ। ਚੱਲ ਦੇਖਦਾ ਮੈਂ ਆੜਤੀ ਇਹਨਾਂ ਗੱਲ ਕਰਕੇ ਕੀ ਕਹਿੰਦਾ ਉਹ, ਆ ਕੇ ਦੱਸਦਾ ਮੈਂ ਤੈਨੂੰ। ਚੰਗਾ। ਲੈ ਪੁੱਤ, ਮੈਂ ਮਨਾ ਲਿਆ ਤੇਰੇ ਡੈਡੀ ਨੂੰ। ਕਿਰਨ ਪੁੱਤ, ਇੱਕ ਗੱਲ ਚੇਤੇ ਰੱਖੀ, ਚੰਡੀਗੜ੍ਹ ਦੀ ਹਵਾ ਬਹੁਤ ਟੇਢੀ ਹੈ। ਸ਼ਹਿਰ ਦੀਆਂ ਭੀੜੀਆਂ ਗਲੀਆਂ ਚ ਧੀਏ ਆਪਣੇ ਪਿਓ ਦਾ ਕਿਰਦਾਰ ਨਾ ਭੁੱਲਜੀ। ਨਿੱਤ ਟੀਵੀ ਤੇ ਇਹੋ ਜਿਹੀਆਂ ਖਬਰਾਂ ਦੇਖੀ ਦੀਆਂ ਭਈ ਮੇਰਾ ਚਿੱਤ ਨਹੀਂ ਮੰਨਦਾ ਤੈਨੂੰ ਕੱਲੀ ਭੇਜਣ ਨੂੰ। ਇੱਥੇ ਤਾਂ ਪੁੱਤ ਮੈਂ 4 ਦਿਨ ਰੋਟੀ ਖਾਧੇ ਬਿਨਾਂ ਵੀ ਸਾਰ ਲੂੰਗੀ। ਤੂੰ ਆਪਣੀ ਪੜ੍ਹਾਈ ਪੂਰੀ ਕਰ। ਮੇਰੀ ਲਾਡੋ ਰਾਣੀ। ਚੰਗਾ ਪੁੱਤ, ਮੈਂ ਚੱਲਦਾ। ਹਾਂਜੀ, ਤੂੰ ਆਪਣਾ ਖਿਆਲ ਰੱਖੀ। ਠੀਕ ਹੈ ਡੈਡੀ ਜੀ, ਤੁਸੀਂ ਬਿਲਕੁਲ ਟੈਨਸ਼ਨ ਨਾ ਲਓ। ਤੇ ਪੁੱਤ ਪੜ੍ਹਨ ਵੱਲ ਧਿਆਨ ਦੇਈ। ਚੰਗਾ ਚੰਗਾ ਡੈਡੀ, ਬਾਏ। ਕੀ ਨਾਂ ਦੱਸਿਆ ਤੂੰ ਆਪਣਾ? ਜੀ ਕਿਰਨ। ਕਿਰਨ, ਦੇਖ ਕਿਰਨ, ਰੂਮ ਦਾ ਰੈਂਟ ਤੈਨੂੰ ਮਹੀਨੇ ਦੀ 5 ਤਰੀਕ ਤੋਂ ਪਹਿਲਾਂ ਪੇ ਕਰਨਾ ਪਏਗਾ। ਬਾਕੀ ਆ ਖਾਣੇ ਦਾ ਸ਼ੈਡਿਊਲ ਤੈਨੂੰ ਛੋਟੂ ਦੱਸ ਦਊਗਾ। ਜੀ ਛੋਟੂ, ਓ ਛੋਟੂ, ਕਿੱਥੇ ਮਰ ਗਿਆ ਜਾ ਕੇ ਤੂੰ? ਆ ਕੁੜੀ ਨੂੰ ਆ ਕੇ ਕਮਰਾ ਦਿਖਾ। ਆ ਜਾਓ ਮੈਡਮ ਜੀ, ਆ ਜਾਓ। ਦੇਖੋ ਮੈਡਮ ਜੀ, ਮੇਰੇ ਹੁਣ ਤਾਂ ਬਿਲਕੁਲ ਚਿੰਤਾ ਕਰਨ ਦੀ ਲੋੜ ਨਹੀਂ। ਕੋਈ ਵੀ ਚੀਜ਼ ਦੀ ਲੋੜ ਹੋਵੇ 24 ਘੰਟੇ ਛੋਟੂ ਹਾਜ਼ਰ ਹੈ। ਨਾਲੇ ਬੇਟਾ, ਮੈਂ ਬਾਹਰ ਜਾਣਾ ਹੋਵੇ ਜਾਂ ਅੰਦਰ ਆਉਣਾ ਹੋਵੇ, ਹੁਕਮ ਕਰਿਓ। ਲਓ ਜੀ, ਇੱਕ ਹੋਰ ਆ ਗਈ ਦੇਸੀ ਪਿੰਡ ਦੀ ਛੋਰੀ। 4 ਦਿਨ ਖੜ ਜਾ, ਇਹਨੂੰ ਵੀ ਚੰਡੀਗੜ੍ਹ ਦੇ ਰੰਗ ਚੜੇ ਲੈ। ਆ ਲਓ ਜੀ ਤੁਹਾਡਾ ਕਮਰਾ। ਹਾਲੇ ਤਾਂ ਤੁਸੀਂ ਇਕੱਲੇ ਹੋ, ਪਰ ਇੱਕ ਅੱਧੀ ਕੁੜੀ ਆ ਸਕਦੀ ਹੈ। ਜੇ ਲੋੜ ਹੋਈ ਤਾਂ ਤੁਸੀਂ ਛੋਟੇ ਨੂੰ ਆਵਾਜ਼ ਮਾਰ ਲਿਓ। ਗੁੱਡ ਮਾਰਨਿੰਗ ਮੈਮ। ਹਾਈ, ਮਾਈ ਨੇਮ ਇਜ਼ ਨਿਸ਼ਾ, ਨਿਸ਼ਾ ਸਚਦੇਵਾ। ਐਂਡ ਯੂ? ਮੇਰਾ ਨਾਮ ਕਿਰਨ ਹੈ। ਅੱਛਾ, ਆਮ ਫਰੋਮ ਚੰਡੀਗੜ੍ਹ। ਤੁਸੀਂ ਕਿਹੜੀ ਜਗ੍ਹਾ ਤੋਂ? ਮੈਂ ਸਰਦੋਕੇ ਤੋਂ, ਫਿਰੋਜ਼ਪੁਰ ਦੇ ਕੋਲ। ਹੋਰ ਕਿਵੇਂ ਰਿਹਾ ਫਿਰ ਕਾਲਜ ਦਾ ਪਹਿਲਾ ਦਿਨ? ਅੱਛਾ ਰਿਹਾ। ਤੁਹਾਡਾ? ਬਸ ਠੀਕ ਹੈ। ਐਮਐਸਸੀ ਕੇ ਬਾਅਦ ਆਪ ਲੋਗ ਐਮਐਸਸੀ ਮੇਂ ਜਬ ਐਡਮਿਸ਼ਨ ਲੇਂਗੇ ਤੋ ਉਸਕੇ ਲੀਏ ਵੀ ਆਪਕੇ ਪਾਸ ਕਾਫੀ ਸਾਰੇ ਅੱਛੇ ਸਕੋਪਸ ਹੈਂ।
ਦੇਖੋ ਕੁੜੀਓ, ਬੇਸ਼ੱਕ ਟਾਈਮਿੰਗ ਦੀ ਕੋਈ ਬੰਦਿਸ਼ ਨਹੀਂ ਹੈਗੀ, ਪਰ ਘੱਟੋ ਘੱਟ ਮੈਨੂੰ ਦੱਸਣਾ ਤਾਂ ਜ਼ਰੂਰੀ ਹੈ ਨਾ ਕਿ ਤੁਸੀਂ ਕਿੰਨੇ ਵਜੇ ਰੂਮ ਵਿੱਚ ਆਉਂਗੀਆਂ, ਰੋਟੀ ਖਾਓਗੀਆਂ ਕਿ ਨਹੀਂ ਖਾਓਗੀਆਂ, ਨਾ ਮੈਂ ਇੱਥੇ ਅੱਧੀ ਰਾਤ ਤੱਕ ਤੁਹਾਡੀਆਂ ਰੋਟੀਆਂ ਲੈ ਕੇ ਬੈਠੀ ਰਹੂੰਗੀ। ਨਾਲੇ ਛੋਟੂ ਨੇ ਵੀ ਗੇਟ ਲੌਕ ਕਰਕੇ ਸੌਣਾ ਹੁੰਦਾ। ਸੁੱਖੀ, ਬੀਨੂ ਤੇ ਰੀਨੂ ਤੋਂ ਇਲਾਵਾ ਬਾਕੀ ਸਾਰੀਆਂ ਲਈ ਟਾਈਮ 8 ਵਜੇ ਦਾ ਆ, ਸਮਝ ਗਈਆਂ? ਅੱਗੇ ਤੋਂ ਜੇ ਕਿਸੇ ਨੇ ਲੇਟ ਹੋਣਾ ਤਾਂ ਘੱਟੋ ਘੱਟ ਮੈਨੂੰ ਕਾਲ ਕਰਨੀ ਜ਼ਰੂਰੀ ਹੈ। ਚਲੋ ਜਾਓ। ਹਾਂ ਕਿਰਨ, ਇੱਧਰ ਆ। ਪਰਸੋਂ ਤੈਨੂੰ ਆਈ ਨੂੰ ਮਹੀਨਾ ਕੰਪਲੀਟ ਹੋ ਜਾਣਾ, ਤੇ ਜੇ ਇੱਥੇ ਰਹਿਣਾ ਨਾ ਤੇ ਅਗਲੇ ਮਹੀਨੇ ਦਾ ਐਡਵਾਂਸ ਜਮ੍ਹਾਂ ਕਰਾ ਦੇ। ਠੀਕ ਹੈ ਜੀ, ਮੈਂ ਕਰਵਾ ਦੂੰਗੀ। ਜਾਓ। ਹੈਲੋ, ਕਿਵੇਂ ਆ ਮੇਰਾ ਪੁੱਤ? ਸਭ ਠੀਕ ਠਾਕ ਆ। ਹਾਂਜੀ ਡੈਡੀ, ਮੈਂ ਠੀਕ ਹਾਂ, ਤੁਸੀਂ ਦੱਸੋ, ਠੀਕ ਹੋ? ਤੂੰ ਇੱਥੋਂ ਦੀ ਪੋਰਾ ਵੀ ਫਿਕਰ ਨਾ ਕਰਿਆ ਕਰ, ਤੂੰ ਬਸ ਆਪਣਾ ਨਾ ਪੜ੍ਹਾਈ ਵੱਲ ਧਿਆਨ ਦੇ, ਤੂੰ ਆਪਣਾ ਕੋਰਸ ਪੂਰਾ ਕਰ, ਬਸ ਨੌਕਰੀ ਲੱਗ ਜਾਏ ਮੇਰੀ ਧੀ। ਹਾਂਜੀ ਡੈਡੀ। ਡੈਡੀ, ਉਹ ਪੀਜੀ ਵਾਲੀ ਆਂਟੀ ਰੈਂਟ ਮੰਗਦੇ ਸੀ, ਪੈਸੇ ਭੇਜ ਦਿੰਦੇ, ਮੇਰੇ ਕੋਲ ਵੀ ਜਿਹੜੇ ਰਹਿ ਗਏ ਨੇ ਉਹ ਥੋੜੇ ਹੀ ਨੇ। ਕੋਈ ਨਾ ਪੁੱਤ, ਮੈਂ ਕਰਦਾ ਇੱਕ ਦੋ ਦਿਨ ਤਾਈ। ਠੀਕ ਹੈ ਡੈਡੀ, ਛੇਤੀ ਭੇਜ ਦਿਓ। ਠੀਕ ਹੈ, ਓਕੇ, ਬਾਏ। ਕਿਵੇਂ ਕਿਰਨ, ਕੀ ਹਾਲ ਹੈ? ਬੜੀ ਉਦਾਸ ਲੱਗ ਰਹੀ ਹੈ। ਹਾਂ ਯਾਰ, ਹੁਣੇ ਡੈਡੀ ਨਾਲ ਫੋਨ ਤੇ ਗੱਲ ਕਰਕੇ ਆਈ ਆ। ਸੱਚ ਦੱਸਾਂ ਤਾਂ ਮੈਨੂੰ ਜਮਾ ਚੰਗਾ ਨਹੀਂ ਲੱਗਦਾ ਡੈਡੀ ਤੋਂ ਪੈਸੇ ਮੰਗਣਾ। ਕਿਰਨ, ਸਾਡੇ ਘਰ ਦਾ ਵੀ ਇਹੀ ਹਾਲ ਹੈ। ਮੇਰੇ ਡੈਡੀ ਜੌਬ ਕਰਦੇ ਨੇ, ਪਰ ਚੰਡੀਗੜ੍ਹ ਵਰਗੇ ਸ਼ਹਿਰਾਂ 'ਚ ਰਹਿਣਾ ਕੋਈ ਸੌਖੀ ਗੱਲ ਨਹੀਂ। ਇੱਥੋਂ ਦੇ ਖਰਚੇ ਚੱਕਣੇ ਬਹੁਤ ਔਖੇ ਨੇ, ਪਰ ਮੈਂ ਆਪਣੇ ਖਰਚੇ ਆਪ ਚੱਕਦੀ ਹਾਂ। ਹੁਣ ਮੈਂ ਇੱਥੋਂ ਜਾ ਕੇ ਸਿੱਧਾ ਜੌਬ 'ਤੇ ਜਾਣਾ। ਸੱਚੀ, ਤੂੰ ਕਦੇ ਦੱਸਿਆ ਨਹੀਂ ਕਿ ਤੂੰ ਜੌਬ ਕਰਦੀ ਹੈ। ਚੱਲ ਹੁਣ ਤਾਂ ਪਤਾ ਲੱਗ ਗਿਆ ਨਾ, ਤੇ ਨਾਲੇ ਜੇ ਮੇਰੀ ਮੰਨੇ ਤੇ ਤੂੰ ਵੀ ਕੋਈ ਜੌਬ ਕਰ ਲੈ, ਇੱਥੇ ਪਾਰਟ ਟਾਈਮ ਜੌਬਸ ਬਹੁਤ ਅਵੇਲੇਬਲ ਨੇ, ਤੇਰੇ ਵੀ ਖਰਚੇ ਨਿਕਲ ਜਾਣਗੇ। ਫਿਰ ਤੂੰ ਮੈਨੂੰ ਦੱਸ, ਮੈਂ ਕਿਹੜੀ ਜੌਬ ਕਰ ਸਕਦੀ ਹਾਂ? ਤੂੰ ਮੇਰੇ ਲਈ ਕੋਈ ਲੱਭ ਦੇ, ਜਾਂ ਫਿਰ ਜਿੱਥੇ ਤੂੰ ਕੰਮ ਕਰਦੀ ਆ ਉੱਥੇ ਹੀ ਲਵਾ ਦੇ। ਚੱਲ ਸੋਚਦੇ ਆ ਕੁਛ, ਕੋਸ਼ਿਸ਼ ਕਰਨੀ ਪੈਣੀ ਆ, ਜੌਬ ਤਾਂ ਮਿਲ ਹੀ ਜਾਣੀ ਆ ਕੋਈ ਨਾ ਕੋਈ, ਤੂੰ ਟੈਨਸ਼ਨ ਨਾ ਲੈ। ਥੈਂਕ ਯੂ ਸੋ ਮੱਚ। ਡੂ ਯੂ ਹੈਵ ਐਨੀ ਐਕਸਪੀਰੀਅੰਸ? ਸੌਰੀ ਜੀ, ਫਰੈਸ਼ਰਸ ਲਈ ਕੋਈ ਜਗ੍ਹਾ ਨਹੀਂ ਹੈ। ਜੋਬ ਬਿਲਕੁਲ ਪੱਕੀ ਹੈ ਜੀ, ਤੁਸੀਂ ਬਸ ਸਵੇਰੇ 15,000 ਰੁਪਏ ਰਜਿਸਟ੍ਰੇਸ਼ਨ ਫੀਸ ਡਿਪੋਜ਼ਿਟ ਕਰਵਾ ਦਿਓ। ਕਿਰਨ, ਇੱਕ ਗੁੱਡ ਨਿਊਜ਼ ਹੈ, ਗੈਸ ਕਰ। ਯਾਰ ਛੇਤੀ ਛੇਤੀ ਦੱਸ ਕੀ ਹੈ। ਮੈਨੂੰ ਜੌਬ ਮਿਲ ਗਈ ਹੈ। ਅੱਛਾ, ਕਿੱਥੇ? ਮੈਂ ਹੁਣ ਆ ਕੇ ਮਿਲਦੀ ਹਾਂ ਤੈਨੂੰ, ਫਿਰ ਦੱਸਦੀ ਹਾਂ ਸਭ ਕੁਝ। ਯਾਰ ਛੇਤੀ ਆ ਜਾ। ਓਕੇ ਬਾਏ। ਨਿਸ਼ਾ, ਮੇਰੀ ਜੌਬ ਲੱਗ ਗਈ। ਵਾਓ, ਗ੍ਰੇਟ, ਬਹੁਤ ਵਧੀਆ ਹੋਇਆ। ਇਹ ਤਾਂ ਦੱਸ, ਜੌਬ ਲੱਗੀ ਕਿੱਥੇ ਆ? ਕਾਲ ਸੈਂਟਰ 'ਚ, ਪਰ ਮਸਾਂ ਮਿਲੀ ਹੈ ਯਾਰ, ਪੂਰੀ ਟ੍ਰੇਨਿੰਗ ਦੇਣਗੇ, ਕਲਾਸਿਸ ਲਗਾਉਣਗੇ। ਮੈਂ ਬਹੁਤ ਖੁਸ਼ ਹਾਂ ਤੇਰੇ ਲਈ। ਪਰ ਇੱਕ ਪ੍ਰੋਬਲਮ ਹੈ ਯਾਰ, ਉਹਨਾਂ ਦੀ ਟਾਈਮਿੰਗ ਰਾਤ ਦੇ 12 ਵਜੇ ਤੱਕ ਹੈ। ਪੀਜੀ ਤੋਂ ਕਿੰਨੀ ਦੂਰ ਹੈ? ਜ਼ਿਆਦਾ ਦੂਰ ਤੇ ਨਹੀਂ, ਪਰ ਯਾਰ ਉੱਥੇ ਸਭ ਬੜੇ ਐਡਵਾਂਸ ਨੇ, ਮਾਡਰਨ ਕੱਪੜੇ, ਮੈਨੂੰ ਵੀ ਉਹਨਾਂ ਵਰਗੇ ਕੱਪੜੇ ਪਾਉਣੇ ਪੈਣੇ ਆ। ਗੁੱਡ ਡਾਰਲਿੰਗ, ਬੀ ਮਾਡਰਨ।
ਤੂੰ ਹੋਰ ਸੋਹਣੀ ਲੱਗੇਗੀ। ਨਹੀਂ ਯਾਰ, ਮੈਂ ਤਾਂ ਬਹੁਤ ਅਨਕੰਫਰਟੇਬਲ ਫੀਲ ਕਰੂੰਗੀ। ਡੈਡੀ ਨੂੰ ਵੀ ਨਹੀਂ ਪਸੰਦ, ਉਹਨਾਂ ਨੂੰ ਪਤਾ ਚੱਲ ਗਿਆ ਤਾਂ ਪਤਾ ਨਹੀਂ ਕੀ ਹੋਏਗਾ। ਯਾਰ, ਆ ਪਿੰਡਾਂ ਵਾਲੀ ਸੋਚ ਨਾ ਆਪਣੇ ਪਿੰਡ ਹੀ ਛੱਡ ਕੇ ਆਉਣੀ ਸੀ। ਵੀ ਮਾਡਰਨ ਡਾਰਲਿੰਗ। ਨਹੀਂ ਯਾਰ, ਮੇਰੇ ਲਈ ਈਜ਼ੀ ਨਹੀਂ ਹੈ ਸਾਰਾ ਕੁਝ। ਪਰ ਹੁਣ ਜੌਬ ਤਾਂ ਕਰਨੀ ਪਊਗੀ ਨਾ, ਅੱਗੇ ਹੀ ਮਸਾਂ ਮਿਲੀ ਆ। ਹਾਂ, ਇੱਕ ਵਾਰ ਜੁਆਇਨ ਤਾਂ ਕਰਕੇ ਦੇਖੂੰਗੀ, ਫਿਰ ਦੇਖਦੇ ਹਾਂ ਕੀ ਬਣਦਾ। ਹਾਂ, ਸੋ ਜੁਆਇਨ ਕਰ। ਹਾਂ, ਹੈਲੋ ਹੈਲੋ ਨਿਊ ਜੁਆਇਨਿੰਗ? ਹਾਂਜੀ। ਕਿਹੜੇ ਪਿੰਡੋ? ਵੇਅਰ ਆਰ ਯੂ ਫਰੋਮ? ਮੈਂ ਸੈਦੋਕੇ ਤੋਂ। ਓਹ, ਮੈਂ ਭੋਗਪੁਰ ਪਿੰਡ ਤੋਂ। ਪਿੰਡ ਤੋਂ? ਹਾਂ, ਹੈਰਾਨ ਕਿਉਂ? ਮੈਂ ਪਿੰਡ ਤੋਂ ਨਹੀਂ ਆ ਸਕਦੀ ਕੀ? ਨਹੀਂ, ਮੇਰਾ ਉਹ ਮਤਲਬ ਨਹੀਂ ਸੀ। ਹਾਂ, ਵੈਸੇ ਆਈ ਲਾਈਕ ਯੂ। ਤੁਹਾਡਾ ਪੋਲਾਪਨ ਮੈਨੂੰ ਬਹੁਤ ਪਸੰਦ ਆ ਗਿਆ ਹੈ। ਆਪਣੀ ਖੂਬ ਬਣੋਗੀ। ਕਦੇ ਇਹੋ ਜਿਹੇ ਕੱਪੜੇ ਨਹੀਂ ਪਾਏ। ਤੈਨੂੰ ਕੀ ਲੱਗਦਾ ਹੈ, ਮੈਂ ਵੀ ਨਾ ਤੇਰੇ ਵਾਂਗੂ ਪਿੰਡ 'ਚੋਂ ਆਈ ਹਾਂ, ਪਰ ਮੈਂ ਸੋਚ ਲਿਆ ਸੀ ਕਰੋ ਤੁਰੰਤ ਤੋਂ ਪਹਿਲਾਂ ਬਈ ਆਪਾਂ ਸੂਟ ਸਾਟ ਨਹੀਂ ਪਾਏ। ਬਈ ਮੈਨੂੰ ਇਹ ਸਮਝ ਨਹੀਂ ਆਉਂਦਾ ਇੱਥੇ ਦੇਖਣ ਵਾਲਾ ਕੌਣ ਹੈ। ਡਾਰਲਿੰਗ, ਇਹ ਵੱਡਾ ਸ਼ਹਿਰ ਹੈ, ਇੱਥੇ ਨਾ ਕਿਸੇ ਕੋਲ ਇੰਨੀ ਵਿਹਲ ਨਹੀਂ ਆ ਕਿ ਜੋ ਤੁਹਾਨੂੰ ਦੇਖ ਕੇ ਨੁਕਸ ਕੱਢਣ। ਅਤੇ ਮੈਂ ਕਹਿੰਦੀ ਹਾਂ ਖੁੱਲ੍ਹ ਕੇ ਜੀਓ ਅਤੇ ਐਸ਼ ਕਰੋ। ਉਹ ਐਸ਼ ਤੋਂ ਯਾਦ ਆਇਆ, ਮੈਂ ਤਾਂ ਪੀਜੀ ਖਾਲੀ ਕਰਨਾ ਸੀ। ਕੀ ਹੋਇਆ? ਕੁਛ ਨਹੀਂ ਯਾਰ, ਉਹ ਮੈਂ ਲੇਟ ਆਉਂਦੀ ਹਾਂ ਨਾ ਅਤੇ ਆਂਟੀ ਚਿੱਕ ਚਿੱਕ ਕਰਦੀ ਹੈ। ਅਤੇ ਤੁਸੀਂ ਮੇਰੇ ਪੀਜੀ ਆ ਜਾਓ, ਮੈਂ ਆਪਣੇ ਰੂਮ 'ਚ ਵੈਸੇ ਵੀ ਇਕੱਲੀ ਹਾਂ, ਮੇਰੇ ਨਾਲ ਵਾਲਾ ਬੈੱਡ ਵੇਕੈਂਟ ਹੈ। ਹਾਂ ਡਾਰਲਿੰਗ, ਨੋ ਪ੍ਰੋਬਲਮ, ਡਨ। ਕਿਰਨ, ਮੇਰੀ ਪਰਵਰਿਸ਼ ਨਾ ਬਹੁਤ ਹੀ ਨੈਰੋ ਮਾਈਂਡਡ ਫੈਮਿਲੀ 'ਚ ਹੋਈ ਹੈ। ਤੈਨੂੰ ਪਤਾ ਹੈ ਨਾ ਸਾਡੇ ਪੇਰੈਂਟਸ ਸਾਨੂੰ ਕੀ ਕਹਿੰਦੇ ਰਹਿੰਦੇ ਨੇ, ਬਈ ਤੂੰ ਕੁੜੀ ਹੈ ਕੁੜੀ, ਐ ਨਾ ਕਰ ਉਹ ਨਾ ਕਰ, ਇੱਥੇ ਨਾ ਜਾ ਉੱਥੇ ਨਾ ਜਾ, ਜੀਨਸ ਨਾ ਪਾ, ਬਲਾ ਬਲਾ। ਤੂੰ ਠੀਕ ਕਹਿ ਰਹੀ ਹੈ ਮੋਨਾ, ਪਰ ਜਿਹੜੀ ਸੁਸਾਇਟੀ 'ਚ ਰਹਿਣਾ ਉਹਨੂੰ ਦੇਖ ਕੇ ਤੁਰਨਾ ਪਊ ਨਾ। ਪੇਰੈਂਟਸ ਫਿਰ ਵੀ ਕੁਛ ਨਾ ਕਹਿਣ, ਪਰ ਆਂਢ ਗੁਆਂਢ ਨਹੀਂ ਛੱਡਦਾ। ਬਸ ਇਹੀ ਸੋਚ ਨਾ ਅੱਗੇ ਨਹੀਂ ਵਧਣ ਦਿੰਦੀ। ਜਦ ਕੁੜੀਆਂ ਆਪ ਹੀ ਟੇਰੀ ਟਾਂ ਜਾਂਦੀਆਂ ਤਾਂ ਤੁਸੀਂ ਲੋਕਾਂ ਨੂੰ ਕੀ ਸਮਝਾਓਗੇ? ਤੁਸੀਂ ਤਾਂ ਆਪਣੇ ਪੈਰਾਂ 'ਚ ਖੁਦ ਹੀ ਬੇੜੀਆਂ ਪਾਈਆਂ ਹੋਈਆਂ ਨੇ। ਅਤੇ ਡਾਰਲਿੰਗ, ਤੂੰ ਚੰਡੀਗੜ੍ਹ 'ਚ ਹੈਗੀ ਹੈ, ਐਸ਼ ਕਰ ਐਸ਼, ਅਤੇ ਜੋ ਮਨ ਕਰਦਾ ਉਹ ਕਰ, ਜਿੱਥੇ ਜਾਣਾ ਉੱਥੇ ਜਾ। ਮੋਨਾ, ਤੂੰ ਬਹੁਤ ਸਟ੍ਰੇਟ ਫਾਰਵਰਡ ਹੈ, ਨੋ ਡਾਊਟ, ਪਰ ਮੈਂ ਪਿੰਡ ਦੀ ਕੁੜੀ ਹਾਂ, ਫਰਕ ਤੇ ਹੋਊ। ਚੱਲ ਹੁਣ ਮੈਂ ਆ ਗਈ ਹਾਂ, ਫਰਕ ਵੀ ਹਟ ਹੀ ਜਾਣਾ ਹੈ। ਚੱਲ ਹੁਣ ਤੂੰ ਪੜ੍ਹਾਈ ਕਰ, ਮੈਂ ਲੱਗੀ ਹਾਂ ਸੋਨ। ਗੁੱਡ ਨਾਈਟ। ਗੁੱਡ ਨਾਈਟ। ਇੱਕ ਪ੍ਰਾਈਵੇਟ ਬੈਂਕ ਵਿੱਚ ਤੁਹਾਡੇ ਦੋਨਾਂ ਦਾ ਅਪਲਾਈ ਕਰਵਾ ਦਿੰਦੇ ਹਾਂ, ਜਿੱਦਾਂ ਹੀ ਕੋਈ ਵੈਕੈਂਸੀ ਨਿਕਲੇਗੀ ਤੁਹਾਨੂੰ ਬੁਲਾ ਲੈਣਗੇ।
ਬਾਕੀ ਤੁਹਾਡੀ ਦੋਨਾਂ ਦੀ ਸੇਫਟੀ ਦੀ ਗਰੰਟੀ ਲੈਣਾ ਮੈਂ, ਡੋਂਟ ਵਰੀ। ਬਾਕੀ ਜਿੱਦਾਂ ਕੁਛ ਹੁੰਦਾ ਤੁਹਾਨੂੰ ਦੱਸ ਦਵਾਂਗੇ। ਠੀਕ ਹੈ ਸਰ, ਅਸੀਂ ਵੀ ਵੇਟ ਕਰ ਰਹੇ ਹਾਂ ਵੈਕੈਂਸੀ ਦੀ। ਫਿਲਹਾਲ ਤਾਂ ਟਾਈਮ ਪਾਸ ਲਈ ਜੋਬ ਅਸੀਂ ਵੀ ਕਰ ਹੀ ਰਹੇ ਹਾਂ, ਬਟ ਜੇ ਕਿਤੇ ਕੋਈ ਬੈਟਰ ਆਪਸ਼ਨ ਮਿਲ ਜੇ ਤਾਂ ਜ਼ਿਆਦਾ ਵਧੀਆ ਹੈ। ਦੈਟਸ ਗੁੱਡ, ਜਸਟ ਵੇਟ ਨਾਓ। ਥੈਂਕ ਯੂ ਸਰ। ਇੱਕ ਮਿੰਟ ਕਿਰਨ, ਤੁਹਾਡੀ ਲਾਸਟ ਮੰਥ ਦੀ ਫੀਸ ਪੈਂਡਿੰਗ ਹੈ ਨਾ, ਫੀਸ ਜਮ੍ਹਾਂ ਕਰਵਾ ਦਿਓ। ਬਾਕੀ ਤੁਹਾਨੂੰ ਇੱਥੇ ਰੂਲਸ ਪਤਾ ਹੀ ਹੈ ਨਾ, ਵਿਦਆਊਟ ਫੀਸ ਤੁਸੀਂ ਕਲਾਸ ਅਟੈਂਡ ਨਹੀਂ ਕਰ ਸਕਦੇ। ਠੀਕ ਹੈ ਸਰ, ਮੈਂ ਕਰਵਾ ਦੂੰਗੀ। ਥੈਂਕ ਯੂ। ਗੁੱਡ। ਅੱਛਾ ਯਾਰ, ਉਹ ਤੇਰੀ ਨਵੀਂ ਰੂਮਮੇਟ ਦਾ ਕੀ ਹਾਲ ਚਾਲ ਹੈ? ਮੋਨਾ ਬੜੀ ਫਾਰਵਰਡ ਹੈ। ਯਾਰ ਫਾਰਵਰਡ ਹੋਣਾ ਤਾਂ ਕੋਈ ਮਾੜੀ ਗੱਲ ਨਹੀਂ ਹੈ, ਬਸ ਕੁਝ ਲਿਮਿਟਸ ਹੁੰਦੀਆਂ ਨੇ। ਹਾਂ, ਪਰ ਕਈ ਵਾਰ ਉਹ ਮੈਨੂੰ ਠੀਕ ਲੱਗਦੀ ਹੈ। ਜਿਵੇਂ ਉਹ ਕਹਿੰਦੀ ਹੈ ਕਿ ਜ਼ਿੰਦਗੀ 4 ਦਿਨ ਦੀ ਹੈ, ਹੱਸ ਖੇਡ ਕੇ ਜੀ ਲਓ, ਵਾਪਸ ਪਿੰਡ ਜਾ ਕੇ ਤਾਂ ਉਹੀ ਹਾਲ ਹੋਣਾ ਜਿਸ ਚੋਂ ਨਿਕਲ ਕੇ ਆਏ ਹੋ। ਐਕਚੁਅਲੀ ਇਹਦੇ ਵਿੱਚ ਗਲਤੀ ਮੋਨਾ ਵਰਗੀਆਂ ਕੁੜੀਆਂ ਦੀ ਨਹੀਂ ਹੈ। ਇੱਥੋਂ ਦੇ ਮਾਹੌਲ ਵਿੱਚ ਕੁੜੀਆਂ ਅਕਸਰ ਹੀ ਬਹੁਤ ਛੇਤੀ ਢਲ ਜਾਂਦੀਆਂ ਨੇ, ਜਿਹਦਾ ਨਤੀਜਾ ਤਾਂ ਸ਼ਾਇਦ ਉਹ ਆਪ ਵੀ ਨਹੀਂ ਜਾਣਦੀਆਂ ਹੁੰਦੀਆਂ। ਸਹੀ ਕਹਿ ਰਹੀ ਹੈ। ਕਲਾਸ ਚੱਲੀਏ। ਚਲੋ। ਆ ਕਿਵੇਂ ਆ ਮੇਰਾ ਪੁੱਤ? ਠੀਕ ਆ ਡੈਡੀ ਜੀ, ਮੈਂ ਠੀਕ ਆ। ਤੁਸੀਂ? ਪੁੱਤ ਪੈਸਿਆਂ ਵਾਲੇ ਫੋਨ ਲਾਇਆ ਸੀ, ਮਿਲ ਗਏ? ਹਾਂਜੀ ਡੈਡੀ ਜੀ, ਮਿਲ ਗਏ, ਬਟ ਉਹ ਤਾਂ ਥੋੜੇ ਨੇ। ਪੁੱਤ ਆੜਤੀ ਨੇ ਤਾਂ ਮਨਾ ਹੀ ਕਰਤਾ ਪੈਸੇ ਦੇਣ ਤੋਂ, ਲਿਮਿਟ ਨਹੀਂ ਨਾ ਬਣੀ ਹਜੇ, ਬਸ 2-4 ਦਿਨ ਦੀ ਗੱਲ ਆ। ਤੇਰੇ ਜੋਗੇ ਨਾ ਤੇਰੇ ਚਾਚੇ ਕੋਲੋਂ ਫੜੇ ਸੀ। ਕੇਰਾਂ ਕੇਰਾਂ ਸਾਰ ਲਾ ਮੇਰਾ ਪੁੱਤ। ਹੈ ਡੈਡੀ ਜੀ, ਕੋਚਿੰਗ ਤੋਂ ਤਾਂ ਮੈਂ 2 ਦਿਨ ਛੁੱਟੀ ਮਾਰ ਕੇ ਸਾਰ ਲੂੰਗੀ, ਪਰ ਪੀਜੀ ਵਾਲੀ ਆਂਟੀ ਨਹੀਂ ਸੁਣਦੀ। ਕਿਹੜਾ ਟਾਈਮ ਸਾਰ ਲਾ ਮੇਰਾ ਪੁੱਤ, ਬਸ ਮੈਂ ਕਰਦਾ ਕੋਈ ਹਿੱਲਾ ਵਸੀਲਾ। ਹੈ? ਕੋਈ ਨਾ, ਤੂੰ ਚਿੰਤਾ ਨਾ ਕਰ, ਮੈਂ ਭੇਜਦਾ ਪੈਸੇ। ਚੰਗਾ ਪੁੱਤ, ਖਿਆਲ ਰੱਖੀ ਆਪਣਾ। ਹੈ? ਮੈਂ ਫੋਨ ਰੱਖਦਾ। ਠੀਕ ਹੈ ਡੈਡੀ ਜੀ। ਮੋਨਾ, ਖੁੱਲੀਆਂ ਅੱਖਾਂ ਦੇ ਸੁਪਨੇ ਹੁੰਦੇ ਤਬਾਹ ਕਿਉਂ ਜਾਣੇ ਆ, ਪੈਰ ਤਾਂ ਮੰਜ਼ਿਲਾਂ ਨੂੰ ਵੱਧਦੇ ਭਟਕਦੇ ਰਾਹ ਕਿਉਂ ਜਾਣੇ ਆ, ਪੈਰ ਤਾਂ ਮੰਜ਼ਿਲਾਂ ਨੂੰ ਵੱਧਦੇ ਭਟਕਦੇ ਰਾਹ ਕਿਉਂ ਜਾਣੇ ਆ। ਰੋਬਿਨ ਆਇਆ ਸੀ, ਤੂੰ ਸੁਣ ਰਹੀ ਹੈ ਨਾ ਕਿਰਨ? ਕਿਰਨ, ਕਿਰਨ, ਮੋਨਾ, ਰਾਤੀ ਤੂੰ ਨਸ਼ੇ 'ਚ ਲੱਗ ਰਹੀ ਸੀ, ਤੂੰ ਡਰਿੰਕ ਕੀਤੀ ਸੀ? ਲੈ, ਡਰਿੰਕ ਕਰਨ ਵਿੱਚ ਕੀ ਹਰਜ ਹੈ? ਆਈ ਡੋਂਟ ਬਿਲੀਵ ਇਟ। ਤੂੰ ਕੀ ਸੋਚਦੀ ਹੈ ਕਿ ਕੁੜੀਆਂ ਡਰਿੰਕ ਨਹੀਂ ਕਰਦੀਆਂ? ਨਹੀਂ, ਕਿੱਥੇ ਲਿਖਿਆ ਕਿ ਕੁੜੀਆਂ ਡਰਿੰਕ ਨਹੀਂ ਕਰ ਸਕਦੀਆਂ? ਜੇ ਸ਼ਰਾਬ ਮਾੜੀ ਹੈ ਨਾ, ਤੇ ਮੁੰਡਿਆਂ ਲਈ ਵੀ ਉਨੀ ਮਾੜੀ ਹੈ। ਉਹ ਫਿਰ ਕਲੱਬ ਜਾਵਾਂਗੇ ਤਾਂ ਫਿਰ ਡਰਿੰਕਸ ਦੇ ਬਿਨਾਂ ਕੀ ਮਜ਼ਾ? ਤੂੰ ਰਾਤੀ ਕਲੱਬ ਗਈ ਸੀ? ਹੋਰ ਕੀ, ਕੱਲੀ ਨਹੀਂ ਸੀ ਮੈਂ, ਬਹੁਤ ਸਾਰੀਆਂ ਕੁੜੀਆਂ ਸੀ। ਤੈਨੂੰ ਮੈਂ ਲੈ ਕੇ ਜਾਣਾ ਨੈਕਸਟ ਟਾਈਮ। ਨਹੀਂ ਜੀ, ਮੈਂ ਇਦਾਂ ਹੀ ਠੀਕ ਹਾਂ। ਤੂੰ ਨਾ ਸੱਚੀ ਬਹੁਤ ਡਰਦੀ ਹੈ, ਇੱਥੇ ਤੈਨੂੰ ਕਿੰਨੇ ਦੇਖਣਾ? ਲੈ, 4 ਦਿਨ ਵਾਸਤੇ ਆਈ ਹੈ ਚੰਡੀਗੜ੍ਹ, ਐਸ਼ ਕਰ, ਇੰਜੋਏ ਕਰ ਬੇਬੀ, ਤੂੰ ਵੀ ਨਾ ਕਿਰਨ। ਛੱਡ ਯਾਰ ਮੋਨਾ, ਤੇਰੀ ਇਹ ਫਿਲੋਸਫੀ ਨਾ ਮੇਰੇ ਸਮਝ ਨਹੀਂ ਆਉਣੀ। ਨਾਲੇ ਯਾਰ, ਅੱਜ ਮੈਨੂੰ ਆਂਟੀ ਨੇ ਬੁਲਾਇਆ ਸੀ, ਪੈਸੇ ਮੰਗ ਰਹੇ ਸੀ ਉਹ।
ਪਰ ਮੇਰਾ ਪੈਸਿਆਂ ਦਾ ਇੰਤਜ਼ਾਮ ਹੋਇਆ ਹੀ ਨਹੀਂ। ਕੋਈ ਗੱਲ ਨਹੀਂ, ਇਸ ਵਾਰੀ ਆਂਟੀ ਨੂੰ ਮੈਂ ਦੇ ਦੇਣੀ ਆ ਕਿਰਾਇਆ, ਤੂੰ 4 ਦਿਨਾਂ ਵਿੱਚ ਮੈਨੂੰ ਰਿਟਰਨ ਕਰ ਦੇਈਂ। ਥੈਂਕਸ ਡੀਅਰ, ਬਟ ਮੈਂ ਸੋਚ ਰਹੀ ਹਾਂ ਜੇ ਡੈਡੀ ਤੋਂ ਇਸ ਵਾਰ ਵੀ ਪੈਸੇ ਦਾ ਇੰਤਜ਼ਾਮ ਨਾ ਹੋਇਆ ਤਾਂ ਮੈਂ ਪਿੰਡ ਵਾਪਸ ਚਲੇ ਜਾਵਾਂ। ਇੱਦਾਂ ਰਹਿ ਕੇ ਤਾਂ ਕੋਈ ਫਾਇਦਾ ਨਹੀਂ। ਪਾਗਲ ਹੈ ਤੂੰ, ਇਨ ਬਿਟਵੀਨ ਕੋਰਸ ਕਿਉਂ ਛੱਡਣਾ? ਯਾਰ, ਕਾਲ ਸੈਂਟਰ ਵਾਲੇ ਨੇ ਵੀ ਸਟਾਫ ਘਟਾਤਾ, ਸ਼ਾਰਟ ਲਿਸਟਡ 'ਚ ਮੇਰਾ ਨਾਮ ਹੈ। ਇੱਕ ਜੋਬ ਮਿਲੀ ਸੀ ਮਸਾਂ, ਉਹ ਵੀ ਐਵੇਂ ਹੀ ਰੋਈ ਜਾਂਦੀ ਹੈ। ਮੈਂ ਤਾਂ ਆਪ ਜਵਾਬ ਦੇ ਦੇਣਾ ਅੱਜ, ਮੈਨੂੰ ਨਹੀਂ ਕਰਨੀ ਇਹੋ ਜਿਹੀ ਨੌਕਰੀ, ਇਹਨਾਂ ਦੇ 4 ਪੈਸੇ ਨਾਲ ਪੈ ਜਾਣ ਪੂਰੀਆਂ। ਤੈਨੂੰ ਹੁਣ ਪਤਾ ਤਾਂ ਚੱਲ ਗਿਆ ਮੇਰੇ ਹਾਲਾਤ ਦਾ, ਮੈਨੂੰ ਦੱਸ ਮੈਂ ਕੀ ਕਰਾਂ। ਸਾਰਿਆਂ ਦਾ ਨਾ ਇਹੀ ਹਾਲ ਹੈ, ਪਰ ਤੇਰੇ ਵਰਗਿਆਂ ਨੂੰ ਨਾ ਆਪਣੀ ਪਹਿਚਾਣ ਨਹੀਂ ਹੁੰਦੀ। ਕੁੜੀਆਂ ਨੂੰ ਨਾ ਕਦੀ ਥੋੜ੍ਹ ਨਹੀਂ ਹੁੰਦੀ ਪੈਸੇ ਦੀ, ਕਮਾਉਣ ਦਾ ਨਾ ਹੁਨਰ ਹੋਣਾ ਚਾਹੀਦਾ ਹੈ। ਤੂੰ ਮੇਰੇ ਨਾਲ ਇੱਕ ਵਾਰੀ ਚੱਲ, ਫਿਰ ਦੇਖ ਕਿਵੇਂ ਪੈਸੇ ਉੱਡਦੇ ਨੇ ਤੇਰੇ ਉੱਤੇ। ਮੇਰੇ ਕੋਲ ਹੈਗੀ ਇੱਕ ਆਫਰ। ਕਿਹੜੀ ਆਫਰ? ਤਨ ਦੇ ਵਪਾਰ ਦੀ? ਐ ਨਾ, ਤਨ ਮਨ ਦੀਆਂ ਗੱਲਾਂ ਵਿੱਚ ਉਲਝ ਕੇ ਰਹਿ ਜਾਏਂਗੀ ਤੂੰ। ਤੇ ਕਿੰਨੀਆਂ ਕੁੜੀਆਂ ਤਨ ਨੂੰ ਸੰਭਾਲਦੀਆਂ ਸੰਭਾਲਦੀਆਂ ਆਪਣੇ ਮਨ ਨੂੰ ਮਾਰਦੀਆਂ ਨੇ। ਪਰ ਮੈਨੂੰ ਠੀਕ ਨਹੀਂ ਲੱਗਦਾ ਸਾਰਾ ਕੁਝ। ਤੈਨੂੰ ਕੀ ਲੱਗਦਾ ਹੈ ਕਿ ਮੇਰੇ ਪਾਪਾ ਦੇ ਕੋਲ ਪੈਸੇ ਦੀ ਕਮੀ ਹੈ? ਇਹ ਸਮਾਜ ਵਿੱਚ ਰਹਿਣ ਲਈ ਨਾ ਸਟੇਟਸ ਮੇਨਟੇਨ ਕਰਨਾ ਪੈਂਦਾ ਹੈ, ਤੇ ਨਾਲੇ ਅਗਰ ਤੁਸੀਂ ਕੁਛ ਵੀ ਨਹੀਂ ਕਰੋਗੇ ਤਾਂ ਦੁਨੀਆ ਵੀ ਤੁਹਾਨੂੰ ਨਹੀਂ ਪੁੱਛੇਗੀ। ਮਹਿੰਗੀਆਂ ਡਰੈਸਿਸ, ਹੀਲਸ, ਮੇਕਅਪ, ਇਹ ਸਭ ਕਿੱਥੋਂ ਆਏਗਾ? ਨਾਲੇ ਐਸ਼ ਤੇ ਨਾ ਸਿਰਫ 2-4 ਦਿਨ ਨੇ, ਵਿਆਹ ਮਗਰੋਂ ਤੇ ਕਿਸੇ ਨੇ ਨਹੀਂ ਪੁੱਛਣਾ। ਗੱਲਾਂ ਤਾਂ ਤੂੰ ਸੋਹਣੀਆਂ ਕਰਦੀ ਆ। ਇਹ ਜ਼ਿੰਦਗੀ ਦਾ ਸੱਚ ਹੈ, ਤੈਨੂੰ ਨਹੀਂ ਪਤਾ। ਠੀਕ ਕਹਿ ਰਹੀ ਹੈ ਤੂੰ, ਬਟ ਬਟ ਵਾਟ ਐਜ਼ ਯੂ ਵਿਸ਼। ਪੈਸਿਆਂ ਦੀ ਲੋੜ ਤਾਂ ਮੈਨੂੰ ਹੈ, ਪਰ ਤੇਰੀ ਆਫਰ ਮੇਰੇ ਮੇਜ ਦੀ ਨਹੀਂ। ਮੇਜ ਤੇ ਕਿਸੇ ਦੀ ਨਹੀਂ ਆਉਂਦੀ, ਬਟ ਨੀਡ ਆਪੇ ਮੈਚ ਕਰ ਲੈਂਦੀ ਹੈ, ਤੇ ਮੈਂ ਤਾਂ ਆਪਣੇ ਸ਼ੌਕ ਪੂਰੇ ਕਰਨ ਲਈ ਇਸ ਮੈਚ ਦੀ ਤਾਂ ਬਿਲਕੁਲ ਹੈਗੀ ਆ, ਐਂਡ ਆਈ ਡੋਂਟ ਫੀਲ ਬੈਡ। ਪਹਿਲਾਂ ਥੋੜਾ ਟਫ ਹੁੰਦਾ ਹੈ, ਬਾਅਦ ਵਿੱਚ ਹੈਪਚਲ ਹੋ ਜਾਏਗੀ। ਨਥਿੰਗ ਟੂ ਵਰੀ ਡੀਅਰ, ਸ਼ਾਮੀ ਨਾ ਮੇਰੀ ਕੋਈ ਵਧੀਆ ਜਿਹੀ ਡਰੈਸ ਪਾ ਕੇ ਤਿਆਰ ਹੋ ਜਾਏਂ, ਮੈਂ ਤੈਨੂੰ ਲੈ ਕੇ ਚੱਲੂੰਗੀ ਕਾਫਰ ਤੇ, ਫਿਰ ਦੇਖੀ 2 ਦਿਨਾਂ 'ਚ ਸਭ ਕੁਛ ਸੈੱਟ। ਮੇਰੇ ਨਾ ਇੰਸਟੀਟਿਊਟ ਜਾਣ ਦਾ ਟਾਈਮ ਹੋ ਗਿਆ। ਅੱਜ ਨਾ ਮੈਂ ਤੁਹਾਨੂੰ ਕਿਸੇ ਦੇ ਨਾਲ ਮਿਲਵਾਉਂਦੀ ਹਾਂ। ਹਾਏ ਨਿਸ਼ਾ। ਹਾਏ, ਇਹ ਨੇ ਜਗਦੀਪ, ਮੇਰੇ ਹੋਣ ਵਾਲੇ ਮੰਗੇਤਰ, ਤੇ ਇਹ ਹੈ ਮੇਰੀ ਬੈਸਟ ਫਰੈਂਡ। ਰੀਅਲੀ? ਹੈਲੋ। ਸਤਿ ਸ਼੍ਰੀ ਅਕਾਲ ਜੀ। ਤੂੰ ਮੈਨੂੰ ਦੱਸਿਆ ਹੀ ਨਹੀਂ, ਛੁਪ ਛੁਪ ਕੇ ਮੰਗਣੀ? ਅਰੇ ਨਹੀਂ ਨਹੀਂ, ਐਕਚੁਅਲੀ ਮੈਂ ਤੇ ਜਗਦੀਪ ਪਿਛਲੇ 5 ਸਾਲ ਤੋਂ ਇੱਕ ਦੂਸਰੇ ਨੂੰ ਪਸੰਦ ਕਰਦੇ ਹਾਂ, ਤੇ ਹੁਣ ਇਹਨਾਂ ਦੀ ਨਵੀਂ ਨਵੀਂ ਨੌਕਰੀ ਲੱਗੀ ਸੀ, ਤੇ ਹੁਣ ਅਸੀਂ ਵਿਆਹ ਬਾਰੇ ਸੋਚ ਰਹੇ ਹਾਂ। ਅਸੀਂ ਇੱਕ ਡਿਸੀਜਨ ਪਹਿਲਾਂ ਹੀ ਲੈ ਚੁੱਕੇ ਸੀ ਕਿ ਜਿਹੜਾ ਵੀ ਸਾਡੇ ਦੋਵਾਂ 'ਚੋਂ ਪਹਿਲਾਂ ਸੈਟਲ ਹੋ ਗਿਆ ਅਸੀਂ ਫੇਰ ਹੀ ਵਿਆਹ ਬਾਰੇ ਸੋਚਾਂਗੇ, ਤੇ ਹੁਣ ਤਾਂ ਸਾਡੇ ਘਰ ਦੇ ਵੀ ਮੰਨ ਗਏ ਨੇ। ਵਾਹ, ਬਹੁਤ ਅੱਛਾ ਲੱਗਿਆ, ਤੁਹਾਡੀ ਸੋਚ ਨੂੰ ਸਲਾਮ, ਬਹੁਤ ਅੱਛਾ ਡਿਸੀਜਨ ਹੈ ਸੈਟਲ ਹੋ ਕੇ ਫੇਰ ਵਿਆਹ ਕਰਾਉਣ ਦਾ। ਚੰਗਾ ਨਿਸ਼ਾ, ਚੱਲਦਾ ਮੈਂ ਹੁਣ, ਤੇ ਆਪਣਾ ਖਿਆਲ ਰੱਖੀ। ਬਾਏ ਕਿਰਨ ਜੀ, ਨਾਈਸ ਟੂ ਮੀਟ ਯੂ। ਓਕੇ ਬਾਏ। ਕਿਰਨ, ਇਹ ਫਾਈਨਲ ਆ ਕਿ ਤੂੰ ਨਹੀਂ ਚੱਲ ਰਹੀ? ਐਵੇਂ ਬਹੁਤਾ ਟਾਈਮ ਨਾ ਲਾ ਯਾਰ, ਜੇ ਚੱਲਣਾ ਹੈ ਤਾਂ ਹੋ ਜਾ ਰੈਡੀ, ਵਰਨਾ ਆਈ ਐਮ ਗੈਟਿੰਗ ਲੇਟ, ਉਹਨਾਂ ਦਾ ਫੋਨ ਆ ਰਿਹਾ ਹੈ, ਮੈਨੂੰ ਛੇਤੀ ਪਹੁੰਚਣਾ ਉੱਥੇ। ਤੂੰ ਚੱਲਣਾ ਯਾਰ, ਆਪਾਂ ਇੰਜੋਏ ਕਰਾਂਗੇ। ਆਈ ਐਮ ਰੀਅਲੀ ਸੌਰੀ, ਪਰ ਪਤਾ ਨਹੀਂ ਕਿਉਂ ਮੈਨੂੰ ਇਹ ਸਭ ਕੁਝ ਠੀਕ ਨਹੀਂ ਲੱਗ ਰਿਹਾ। ਦੇਖ ਕਿਰਨ, ਮੈਨੇ ਇਹਦੇ 'ਚ ਕੀ ਮਿਲਣਾ? ਮੈਂ ਐਵੇਂ ਤੇਰੇ 'ਤੇ ਟਾਈਮ ਵੇਸਟ ਕਰ ਰਹੀ ਹਾਂ, ਪੈਸਿਆਂ ਦੀ ਲੋੜ ਤੈਨੂੰ ਹੈ। ਮੈਂ ਸੋਚਿਆ ਤੂੰ ਚੱਲੇਂਗੀ ਨਾਲ ਅਤੇ ਤੂੰ ਵੀ ਕਮਾ ਲੇਂਗੀ, ਪਰ ਜੇ ਮੇਰੀ ਕਿਸੇ ਗੱਲ ਦਾ ਤੈਨੂੰ ਬੁਰਾ ਲੱਗਿਆ ਹੋਏ ਤਾਂ ਆਈ ਐਮ ਸੌਰੀ। ਥੈਂਕ ਯੂ, ਤੂੰ ਮੇਰੇ ਬਾਰੇ ਸੋਚਿਆ, ਪਰ ਮੈਨੂੰ ਪਤਾ ਨਹੀਂ ਕਿਉਂ।
ਦੇਖ ਕਿਰਨ, ਮੈਂ ਪੇਮੈਂਟ ਦੇ ਕਰਕੇ ਆਈ ਸੀ, 3 ਦਿਨ ਤੈਨੂੰ ਦੇ ਦਿੱਤੇ। ਮੈਂ ਜੋ ਤੇਰੇ ਵਾਸਤੇ ਕਰ ਸਕਦੀ ਸੀ ਮੈਂ ਕੀਤਾ, ਮੈਂ ਹੁਣ ਹੋਰ ਕੁਛ ਨਹੀਂ ਕਰ ਸਕਦੀ। ਮੇਰੀ ਵੀ ਮਜਬੂਰੀ ਹੈ, ਮੈਂ ਵੀ ਅੱਗੇ ਪੈਸੇ ਦੇਣੇ ਹੁੰਦੇ ਆ। ਆਂਟੀ ਜੀ, ਇਹ ਕਿਰਨ ਦੇ ਪੈਸੇ ਗਿਣ ਲਓ, ਪੂਰੇ ਨੇ। ਠੀਕ ਹੈ। ਹਾਂਜੀ ਅੰਕਲ ਜੀ, ਬਸ ਬਸ ਮੈਂ ਨਿਕਲ ਰਹੀ ਹਾਂ, ਪਹੁੰਚਣ ਵਾਲੀ ਹਾਂ ਤੁਹਾਡੇ ਕੋਲ। ਹਾਂਜੀ। ਦੇਖ ਕਿਰਨ, ਅਗਰ ਤੇਰਾ ਦਿਲ ਕਰੇ ਨਾ ਤੇ ਆ ਜਾਈ ਉੱਥੇ, ਮੈਂ ਤੈਨੂੰ ਐਡਰੈਸ ਵਟਸਐਪ ਕਰ ਦਿੱਤਾ ਹੈ, ਔਰ ਮੈਂ ਤੇਰਾ ਵੇਟ ਕਰਾਂਗੀ। ਹਾਂ, ਚੱਲ ਬਾਏ। ਔਖੇ ਸੌਦੇ ਤਨ ਦੇ ਕਰਨੇ ਹੋ ਗਏ ਰੂਹਾਂ ਤੋਂ, ਹਾਸੇ ਉੱਡ ਗਏ ਖੰਭ ਲਾ ਕੇ ਦੱਸ ਕਿਉਂ ਬਰੂਹਾਂ ਤੋਂ। ਔਖੇ ਸੌਦੇ ਤਨ ਦੇ ਕਰਨੇ ਹੋ ਗਏ ਰੂਹਾਂ ਤੋਂ, ਹਾਸੇ ਉੱਡ ਗਏ ਖੰਭ ਲਾ ਕੇ ਦੱਸ ਕਿਉਂ ਬਰੂਹਾਂ ਤੋਂ। ਚਾਰੇ ਪਾਸੇ ਭਾਂਬੜਿਆ ਹੁੰਦੇ ਸਵਾ ਕਿਉਂ ਜਾਣੇ ਆ, ਪੈਰ ਤਾਂ ਮੰਜ਼ਿਲਾਂ ਨੂੰ ਵੱਧਦੇ ਭਟਕਦੇ ਰਾਹ ਕਿਉਂ ਜਾਣੇ। ਵਾਹ ਕਿਰਨ, ਲੁਕਿੰਗ ਗੁੱਡ। ਚਲ ਆ ਜਾ, ਮੈਂ ਤੈਨੂੰ ਇੰਟਰੋਡਿਊਸ ਕਰਾਂਦੀ ਹਾਂ ਕਿਸੇ ਨਾਲ। ਬਲਕਾਰ ਅੰਕਲ, ਇਹ ਕਿਰਨ ਹੈ। ਓਹ, ਇਹ ਨਾ ਬਹੁਤ ਪਰੇਸ਼ਾਨ ਸੀ, ਮੈਂ ਸੋਚਿਆ ਤੁਹਾਡੇ ਨਾਲ ਮਿਲਾ ਦਾਂ। ਪਰੇਸ਼ਾਨ ਸੀ? ਆਓ ਆਓ, ਆਪਾਂ ਬੈਠ ਕੇ ਗੱਲ ਕਰਦੇ ਹਾਂ, ਆਓ। ਚੱਲ ਚੱਲ ਚੱਲ। ਇੱਦਾਂ ਦੀ ਕੋਈ ਪਰੇਸ਼ਾਨੀ ਨਹੀਂ ਜਿਸ ਦਾ ਹੱਲ ਤੁਹਾਡੇ ਕੋਲ ਨਾ ਹੋਏ, ਤਾਂ ਮੈਨੂੰ ਪਤਾ ਤੁਸੀਂ ਇਹਦੀ ਪ੍ਰੋਬਲਮ ਜ਼ਰੂਰ ਸੋਲਵ ਕਰੋਗੇ। ਜ਼ਰੂਰ ਮੋਨਾ, ਨਾਲੇ ਆਪਾਂ ਤਾਂ ਪੈਦਾ ਹੀ ਪ੍ਰੋਬਲਮ ਨੂੰ ਸੋਲਵ ਕਰਨ ਵਾਸਤੇ ਹੋਏ ਹਾਂ। ਹੈਲੋ, ਦਾਸ ਤਾਂ ਹਰ ਵੇਲੇ ਸਾਰਿਆਂ ਦੀ ਖਿਦਮਤ ਵਿੱਚ ਹਾਜ਼ਰ ਰਹਿੰਦਾ ਹੈ, ਤੁਸੀਂ ਬਸ ਸੇਵਾ ਦਾ ਮੌਕਾ ਦਿਓ ਤੇ ਦਾਸ ਹੋਣੀ ਹਾਜ਼ਰ। ਬਲਕਾਰ ਅੰਕਲ, ਬਸ ਤੁਹਾਡੀ ਇਹੋ ਗੱਲਾਂ ਦਾ ਨਾ ਕੋਈ ਜਵਾਬ ਨਹੀਂ ਹੈ। ਦਾਸ ਦੇ ਚਰਨਾਂ 'ਚ ਬੇਨਤੀ ਹੈ, ਬਸ ਇਹਦੀ ਪਰੇਸ਼ਾਨੀ ਲਾਓ, ਬਹੁਤ ਸੋਚਦੀ ਹੈ। ਸੋਚਦੀ ਬਹੁਤ ਹੈ? ਕੀ ਗੱਲ ਵੀ ਕਿਰਨ, ਕਿਉਂ ਸੋਚਦੀ ਹੈ? ਉਹ ਇਸ ਫਿਕਰ ਨੂੰ ਮਨ ਤੋਂ ਲਾ ਕੇ ਨਾ ਦੂਰ ਰੱਖ ਕਿ ਪੈਸਾ ਕਮਾਉਣਾ। ਇਸ ਰੋਣ ਦੀਆਂ ਸੂਰਤਾਂ ਦਾ ਇਸ ਬਾਜ਼ਾਰ 'ਚ ਕੋਈ ਮੁੱਲ ਨਹੀਂ ਪੈਂਦਾ। ਹਾਂ, ਬਿਲਕੁਲ ਸਹੀ। ਮੋਨਾ, ਇੱਕ ਮਿੰਟ ਆਣਾ ਜ਼ਰਾ। ਮੈਂ ਆਈ ਹਾਂ। ਕੀ ਹੋਇਆ? ਕਿਰਨ ਜੀ, ਇਸ ਸ਼ਹਿਰ ਵਿੱਚ ਮੇਰੇ ਹੁੰਦਿਆਂ ਨਾ ਕੋਈ ਫਿਕਰ ਕਰਨ ਦੀ ਲੋੜ ਨਹੀਂ। ਆ ਜਿਹੜੀ ਮੋਨਾ ਜਦੋਂ ਨਵੀਂ ਨਵੀਂ ਸ਼ਹਿਰ 'ਚ ਆਈ ਸੀ ਨਾ, ਜਮਾਂ ਤੇਰੇ ਵਰਗੀ ਸੰਘਾਊ, ਪਰ ਅੱਜ ਅੱਜ ਦੇਖ, ਆਉਣ ਦਿਨ ਦੀ ਗੱਲਾਂ 'ਚ ਕਿਸੇ ਨੂੰ ਬਾਰੀ। ਹਾਂ, ਤੇ ਮੇਰੇ ਨਾਲ ਰਹਿ ਕੇ ਨਾ ਤੂੰ ਮੋਨਾ ਤੋਂ ਵੀ ਅੱਗੇ ਨਿਕਲ ਜਾਣਾ। ਹਾਂ, ਅੱਜ ਤੂੰ ਪੈਸੇ ਪਿੱਛੇ ਹੈ ਨਾ, ਕੱਲੋਂ ਦੇਖੀ ਪੈਸਾ ਹੀ ਪੈਸਾ ਤੇਰੇ ਪਿੱਛੇ ਪਿੱਛੇ ਭੱਜਿਆ ਫਿਰੂ। ਕਿੰਨੀ ਸੋਹਣੀ ਸੂਰਤ, ਮੋਨਾ ਨਾਲੋਂ 4 ਗੁਣਾ ਵੱਧ। ਕਿਰਨ, ਤੂੰ
ਕਿਰਨ ਤੂੰ ਅਚਾਨਕ ਪੁੱਤ ਸਭ ਖੈਰ ਸੁੱਖ ਤੇ ਹੈ ਪੁੱਤ ਤੂੰ ਫੋਨ ਕਰ ਦਿੰਦੀ ਤੇਰੇ ਡੈਡੀ ਜੀ ਆ ਜਾਂਦੇ ਤੈਨੂੰ ਅੱਗੋਂ ਲੈਣ ਮੇਰੀ ਦੋ ਤਿੰਨ ਛੁੱਟੀਆਂ ਸੀ ਮੈਂ ਸੋਚਿਆ ਘਰੇ ਆ ਜਾਵਾਂ ਚੱਲ ਚੰਗਾ ਕੀਤਾ ਪੁੱਤ ਠੱਗ ਗਈ ਹੋਣੀ ਹੈ ਨਾਲੇ ਐ ਕਰ ਮੂੰਹ ਹੱਥ ਧੋ ਲੈ ਮੈਂ ਤੇਰੇ ਵਾਸਤੇ ਖਾਣ ਨੂੰ ਕੁਛ ਬਣਾਉਂਦੀ ਹਾਂ ਨਹੀਂ ਮੰਮੀ ਮੈਂ ਕੁਛ ਨਹੀਂ ਖਾਣਾ ਮੈਨੂੰ ਭੁੱਖ ਨਹੀਂ ਮੈਂ ਕਿਹਾ ਜੀ ਆ ਦੁੱਧ ਲੈ ਲਓ ਉੱਠ ਕੇ ਲਿਆ ਆ ਲਓ ਇੱਕ ਗੱਲ ਕਹਾਂ ਤੁਹਾਨੂੰ ਨਹੀਂ ਲੱਗਦਾ ਕਿਰਨ ਜਦੋਂ ਦੀ ਆਈ ਹੈ ਚੁੱਪ ਚੁੱਪ ਜੀ ਤੇ ਉਦਾਸ ਜੀ ਹੈ ਲੱਗਦਾ ਤੇ ਮੈਨੂੰ ਵੀ ਕੁਝ ਏਦਾਂ ਹੀ ਹੈ ਤੂੰ ਗੱਲ ਨਹੀਂ ਕੀਤੀ ਕਿੱਥੇ ਕੀਤੀ ਹੈ ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਪੁੱਛ ਕੇ ਦੇਖ ਲੂੰਗੀ ਤੂੰ ਮੌਕਾ ਦੇਖ ਕੇ ਇੱਕ ਵਾਰ ਗੱਲ ਕਰੀ ਹੈ ਪਿਆਰ ਨਾਲ ਪੁੱਛੀ ਜੇ ਕੋਈ ਗੱਲ ਹੈ ਤਾਂ ਖੁੱਲ ਕੇ ਕਰੇ ਕੋਈ ਗੱਲ ਨਹੀਂ ਹੁਣ ਤੁਸੀਂ ਵੀ ਸੰਸਾ ਨਾ ਕਰਿਓ ਮੈਂ ਸਵੇਰੇ ਕਰਦੀ ਹਾਂ ਉਹਦੇ ਨਾਲ ਗੱਲ ਹੈ ਕਿਰਨ ਕਿਰਨ ਚੱਲ ਮੇਰਾ ਪੁੱਤ ਉੱਠ ਹੁਣ ਚਾਹ ਪੀ ਲੈ ਮੈਂ ਨਹੀਂ ਪੀਣੀ ਮੰਮੀ ਉੱਥੇ ਰੱਖ ਦੇ ਮੈਨੂੰ ਸੌ ਲੈਣ ਦੇ ਕਿਰਨ ਕੀ ਗੱਲ ਹੈ ਪੁੱਤ ਇੱਧਰ ਆ ਉੱਠ ਕੇ ਕੀ ਹੋਇਆ ਤੈਨੂੰ ਹੈ ਜਦੋਂ ਦੀ ਤੂੰ ਆਈ ਹੈ ਨਾ ਕੋਈ ਗੱਲ ਨਾ ਬਾਤ ਚੁੱਪ ਚਾਪ ਬੈਠੀ ਹੈ ਕੋਈ ਗੱਲ ਹੋਈ ਹੈ ਕੋਈ ਗੱਲ ਨਹੀਂ ਹੈ ਮੰਮੀ ਮੈਂ ਇੱਦਾਂ ਕਿਵੇਂ ਮੰਨ ਲਾਂ ਵੀ ਕੋਈ ਗੱਲ ਨਹੀਂ ਮੈਂ ਮਾਂ ਆ ਤੇਰੀ ਹੈ ਆਉਣ ਤੋਂ ਪਹਿਲਾਂ ਫੋਨ ਵੀ ਨਹੀਂ ਕੀਤਾ ਪੁੱਤ ਜੇ ਕੋਈ ਗੱਲ ਹੈ ਤਾਂ ਮੈਨੂੰ ਦੱਸ ਹੈ ਚੁੱਪ ਕਿਉਂ ਬੱਟੀ ਬੈਠੀ ਹੈ ਤੇਰੇ ਡੈਡੀ ਵੀ ਪੁੱਛਦੇ ਸੀ ਵੀ ਕੁੜੀ ਨੂੰ ਕੀ ਹੋਇਆ ਦੱਸ ਮੈਂ ਕੀ ਜਵਾਬ ਦੇਵਾਂ ਨਾਲੇ ਤੇਰੇ ਡੈਡੀ ਨੇ ਨਾ ਪੈਸੇ ਇਕੱਠੇ ਕਰ ਲਏ ਨੇ ਤੇਰੀ ਫੀਸ ਲਈ ਹੈ ਤੂੰ ਜਾ ਕੇ ਆਪਣੀ ਫੀਸ ਭਰ ਕੇ ਆਪਣੀ ਪੜ੍ਹਾਈ ਪੂਰੀ ਕਰ ਲੈ ਮੈਂ ਨਹੀਂ ਜਾਣਾ ਉੱਥੇ ਵਾਪਸ ਮੰਮੀ ਤੂੰ ਡੈਡੀ ਨੂੰ ਵੀ ਦੱਸ ਦੀ ਪੁੱਤ ਐਡਾ ਵੱਡਾ ਫੈਸਲਾ ਤੂੰ ਇਕੱਲੀ ਨੇ ਕਿਵੇਂ ਲੈ ਲਿਆ ਦੇਖ ਕਿਰਨ ਮਾਂ ਤੋਂ ਵੱਧ ਸਹੇਲੀ ਕੋਈ ਨਹੀਂ ਹੁੰਦੀ ਪੁੱਤ ਜੇ ਕੋਈ ਗੱਲ ਹੈ ਤਾਂ ਮੈਨੂੰ ਖੁੱਲ ਕੇ ਦੱਸ ਮੰਮੀ ਉੱਥੇ ਚੰਡੀਗੜ੍ਹ ਨਾ ਥੋੜੇ ਦਿਨ ਪਹਿਲਾਂ ਇੱਕ ਰਾਤ ਨੂੰ ਮੈਂ ਆਪਣੀ ਫਰੈਂਡ ਦੇ ਕਹਿਣ 'ਤੇ ਮੇਰੀ ਮੇਰੀ ਗੱਲ ਸੁਣ ਮੈਂ ਤੇਰੀ ਸਾਰੀ ਪ੍ਰੋਬਲਮ ਹੱਲ ਕਰ ਬਹੁਤ ਚੰਗਾ ਕੀਤਾ ਪੁੱਤ ਤੂੰ ਉਹਦੇ ਮੂੰਹ ਤੇ ਥੱਪੜ ਮਾਰ ਕੇ ਤੂੰ ਮੇਰਾ ਬਹਾਦਰ ਪੁੱਤ ਹੈ ਮੈਨੂੰ ਮਾਣ ਹੈ ਪੁੱਤ ਤੇਰੇ ਤੇ ਤੂੰ ਤਾਂ ਮੇਰੇ ਮਨ ਦਾ ਸਾਰਾ ਬੋਝ ਹੀ ਲਾ ਦਿੱਤਾ ਮੈਨੂੰ ਪਤਾ ਧੀਏ ਕਿ ਤੂੰ ਜ਼ਿੰਦਗੀ 'ਚ ਕਦੇ ਕੋਈ ਮਾੜਾ ਕੰਮ ਨਹੀਂ ਕਰੇਂਗੀ ਤੈਨੂੰ ਪਤਾ ਪੁੱਤ ਬਈ ਲੋਕੀ ਧੀਆਂ ਜੰਮਣ ਤੋਂ ਕਿਉਂ ਡਰਦੇ ਨੇ ਬਸ ਇਸੇ ਗੱਲੋਂ
ਪਰ ਧੀਆਂ ਕਿਹੜਾ ਰਾਤਾਂ ਨੂੰ ਉੱਠ ਉੱਠ ਕੇ ਖਾਂਦੀਆਂ ਨੇ। ਉਹ ਤਾਂ ਪੁੱਤਾਂ ਤੋਂ ਵੱਧ ਲਾਡ ਕਰਦੀਆਂ ਨੇ ਮਾਵਾਂ ਦਾ, ਪਰ ਜਦ ਕੋਈ ਧੀ ਮਾਪਿਆਂ ਦੇ ਮੱਥੇ ਤੇ ਕਲੰਕ ਲਾ ਦਿੰਦੀ ਹੈ ਨਾ ਪੁੱਤ, ਤਾਂ ਮਾਪੇ ਤਾਂ ਜਿਉਂਦੇ ਜੀ ਮਰ ਜਾਂਦੇ ਨੇ। ਪਰ ਸ਼ੁਕਰ ਹੈ ਉਸ ਵਾਹਿਗੁਰੂ ਦਾ ਜਿਹਨੇ ਤੈਨੂੰ ਗਲਤ ਕਦਮ ਪੁੱਟਣ ਤੋਂ ਰੋਕਿਆ। ਤੇਰੇ ਵਰਗੀਆਂ ਬਹਾਦਰ ਧੀਆਂ ਤੇ ਤਾਂ ਸਾਰਿਆਂ ਨੂੰ ਹੀ ਮਾਣ ਹੈ ਪੁੱਤ। ਮੰਮੀ, ਉਹਨਾਂ ਕੁੜੀਆਂ ਨੂੰ ਨਾ ਉੱਥੇ ਕਾਲ ਗਰਲ ਕਹਿੰਦੇ ਨੇ। ਜੋ ਮਰਜ਼ੀ ਕਹਿਣ ਪੁੱਤ, ਆਪਾਂ ਕੀ ਲੈਣਾ ਹੈ? ਕਿਸੇ ਦਾ ਸ਼ੌਕ, ਕਿਸੇ ਦੀ ਮਜਬੂਰੀ। ਪਰ ਪੁੱਤ, ਤੂੰ ਸਹੀ ਰਾਹ ਦੇ ਉੱਤੇ ਤੁਰੀ ਚੱਲ। ਮੈਂ ਤਾਂ ਚਾਹੁੰਦੀ ਹਾਂ ਵੀ ਜਦ ਮੇਰੀ ਧੀ ਦਾ ਵਿਆਹ ਹੋਵੇ ਨਾ, ਤਾਂ ਅਗਲੇ ਘਰ ਵੀ ਮੇਰੇ ਪੁੱਤ ਦੀਆਂ ਸਿਫਤਾਂ ਹੋਣ। ਤੈਨੂੰ ਪਤਾ ਧੀਏ, ਜਦੋਂ ਤੂੰ ਚੰਡੀਗੜ੍ਹ ਪੜ੍ਹਨ ਗਈ ਸੀ ਨਾ, ਤਾਂ ਤੇਰਾ ਚਾਚਾ ਰੋਜ਼ ਆਉਂਦਾ ਸੀ ਤੇਰੇ ਡੈਡੀ ਦੇ ਕੰਧ ਭਰਨ। ਆਖੇ ਕੀ ਲੋੜ ਸੀ ਚੰਡੀਗੜ੍ਹ ਭੇਜਣ ਦੀ? ਕੀ ਕਰਨਾ ਇੰਨਾ ਪੜ੍ਹਾ ਕੇ? ਬਥੇਰਾ ਪੜ੍ਹਾ ਲਿਆ, ਕੋਈ ਚੰਗਾ ਘਰ ਲੱਭੋ ਤੇ ਇਹਨੂੰ ਤੁਰਦੀ ਕਰੋ। ਮੰਮੀ, ਮੈਂ ਹਜੇ ਵਿਆਹ ਨਹੀਂ ਕਰਾਉਣਾ, ਮੈਂ ਨੌਕਰੀ ਲੱਗਣਾ, ਡੈਡੀ ਦੀ ਹੈਲਪ ਕਰਨੀ ਹੈ, ਫਿਰ ਸੋਚੂੰਗੀ ਵਿਆਹ ਬਾਰੇ। ਕੋਈ ਨਾ ਪੁੱਤ, ਤੇਰਾ ਜਿਵੇਂ ਜੀ ਕਰਦਾ ਉਵੇਂ ਕਰੀ। ਜੇ ਅਸੀਂ ਲੋਕਾਂ ਦੇ ਪਿੱਛੇ ਲੱਗਣਾ ਹੁੰਦਾ ਨਾ, ਤਾਂ ਕਦੋਂ ਦੇ ਤੈਨੂੰ ਤੁਰਦਾ ਕਰਦੇ। ਨਾਲੇ ਤੂੰ ਆਪਣੇ ਮਨ 'ਚ ਕਦੇ ਨਾ ਲਿਆਈ ਪੁੱਤ ਬਈ ਮੈਂ ਤੇ ਤੇਰਾ ਡੈਡੀ ਤੇਰੇ ਨਾਲ ਜ਼ਬਰਦਸਤੀ ਕਰਾਂਗੇ। ਅਸੀਂ ਮੁੰਡਾ ਤੈਨੂੰ ਪਸੰਦ ਕਰਾ ਕੇ ਤੇਰੀ ਰੀਝਾਂ ਦੇ ਹਾਣ ਦਾ ਹੀ ਲੱਭਾਂਗੇ ਪੁੱਤ। ਆਖਿਰ ਜ਼ਿੰਦਗੀ ਤਾਂ ਤੂੰ ਕੱਟਣੀ ਹੈ ਨਾ ਉਹਦੇ ਨਾਲ। ਲੈ, ਤੂੰ ਇੱਥੇ ਆ ਪੁੱਤ, ਆ ਫੋਨ ਤੇਰਾ ਥੱਲੇ ਵੱਜੀ ਜਾਂਦਾ, ਆ ਦੇਖ ਜ਼ਰਾ। ਹੈਲੋ ਨਿਸ਼ਾ, ਕਿਵੇਂ ਆ? ਮੈਂ ਤਾਂ ਠੀਕ ਆ, ਤੂੰ ਦੱਸ ਕਿੱਦਾਂ, ਕਿੱਥੇ ਆ? ਨਾ ਕੋਈ ਫੋਨ, ਨਾ ਮੈਸੇਜ, ਨਾ ਹੀ ਤੂੰ ਇੰਸਟੀਟਿਊਟ ਆਈ ਆ। ਮੈਂ ਪਿੰਡ ਆਈ ਸੀ, ਮਨ ਬਹੁਤ ਉਦਾਸ ਸੀ, ਘਰਦਿਆਂ ਨੂੰ ਮਿਲਣ ਆ ਗਈ। ਅੱਛਾ ਠੀਕ ਆ, ਮੈਂ ਤੈਨੂੰ ਆਹ ਦੱਸਣ ਵਾਸਤੇ ਫੋਨ ਕੀਤਾ ਸੀ ਕਿ ਆਪਣੇ ਇੰਸਟੀਟਿਊਟ ਵਾਲੇ ਸਰ ਦਾ ਫੋਨ ਆਇਆ ਸੀ ਕਿ ਆਪਣੀ ਪ੍ਰਾਈਵੇਟ ਬੈਂਕ ਦੇ ਵਿੱਚ ਸਿਲੈਕਸ਼ਨ ਹੋ ਗਈ ਆ, ਪਰਸੋਂ ਸਵੇਰੇ 9 ਵਜੇ ਪਹੁੰਚਣਾ, ਆਪਣੀ ਜੁਆਇਨਿੰਗ ਹੈ। ਸੱਚੀ? ਹਾਂ। ਓਕੇ, ਬਾਏ। ਬਾਏ। ਮੰਮੀ, ਡੈਡੀ, ਮੇਰੀ ਬੈਂਕ 'ਚ ਜੌਬ ਲੱਗ ਗਈ। ਸੱਚੀ? ਸ਼ੁਕਰ ਹੈ ਵਾਹਿਗੁਰੂ ਦਾ, ਅੱਜ ਸਾਡੀ ਧੀ ਦੀ ਮਿਹਨਤ ਦੇ ਨਾਲ ਨਾਲ ਸਾਡਾ ਵੀ ਮੁੱਲ ਪੈ ਗਿਆ। ਹਾਂਜੀ, ਮੈਂ ਪਿੰਡ ਦੇ ਵਿੱਚ ਨਾ ਸਿਰ ਚੌਕੇ ਤੁਰਨ ਜੋਗਾ ਹੋ ਗਿਆ। ਸਾਡਾ ਪੁੱਤ ਕਮਾਊ ਪੁੱਤ ਹੋ ਗਿਆ। ਚੱਲ ਮੇਰਾ ਪੁੱਤ, ਚੱਲ ਕੇ ਆਪਣਾ ਸਮਾਨ ਇਕੱਠਾ ਕਰ ਲੈ, ਲੱਗ ਜਾ ਨੌਕਰੀ ਤੇ, ਮੈਂ ਤੇਰੇ ਵਾਸਤੇ ਪਿੰਨੀਆਂ ਬਣਾਉਂਦੀ ਹਾਂ। ਹੈ, ਚਲੋ ਜੀ ਆ ਜਾਓ। ਆਹੋ, ਖੁੱਲੀਆਂ ਅੱਖਾਂ ਦੇ ਸੁਪਨੇ ਹੁੰਦੇ ਤਬਾਹ ਕਿਉਂ ਜਾਣੇ ਆ, ਪੈਰ ਤਾਂ ਮੰਜ਼ਿਲਾਂ ਨੂੰ ਵੱਧਦੇ ਭਟਕਦੇ ਰਾਹ ਕਿਉਂ ਜਾਣੇ ਆ, ਪੈਰ ਤਾਂ ਮੰਜ਼ਿਲਾਂ ਨੂੰ ਵੱਧਦੇ ਭਟਕਦੇ ਰਾਹ ਕਿਉਂ ਜਾਣੇ ਆ, ਔਖੇ ਸੌਦੇ ਤਨ ਦੇ ਕਰਨੇ ਹੋ ਗਏ ਰੂਹਾਂ ਤੋਂ, ਹਾਸੇ ਉੱਡ ਗਏ ਖੰਭ ਲਾ ਕੇ ਦੱਸ ਕਿਉਂ ਬਰੂਹਾਂ ਤੋਂ, ਔਖੇ ਸੌਦੇ ਤਨ ਦੇ ਕਰਨੇ ਹੋ ਗਏ ਰੂਹਾਂ ਤੋਂ,
हासे उड़ गए खंब लागे दस क्यों बरूहां तो चारे पासे पांबड़े आ हुंदे सवा क्यों जाने आ पैर ता मंजिलां नूं वद दे पटक दे रा क्यों जाने आ पैर ता मंजिलां नूं वद दे पटक दे रा क्यों जाने आ बाबुल दी चिट्टी पगड़ी दा दस की कसूर है डर ने रे तो लगदा सी हुण चानण भी कूर है बाबुल दी चिट्टी पगड़ी दा दस की कसूर है डर ने रे तो लगदा सी हुण चानण भी कूर है हो वड्डे शहर ते वड्डियां गल्लां सुना ही जांदे आ पैर तां मंजिलां नूं वद दे पटक दे रा क्यों जाने आ पैर तां मंजिलां नूं वद दे पटक दे रा क्यों जाने आ नाल चले पर छावायो भी कर सवाल रहे मैले पुनी रब के ओ ना साडे नाल रहे नाल चले पर छावायो भी कर सवाल रहे मैले पुनी रब के ओ ना साडे नाल रहे समुंदरा ने बेड़ी नू डोबिया कोसे मला क्यों जांदे आ पैर ता मंजिला नू वद दे पटक दे रा क्यों जाने आ पैर ता मंजिला नू वद दे पटक दे रा क्यों जाने आ